At Babaji's today, Sunday the 5th of May 2019, and Babaji is making a brief statement for people to see. Hey Babaji, go ahead. Yeah, well, see, what we are going to show them, we got the court judgment on funeral pyre on 10th of February 2010. Yes. At that time, I couldn't go for Baba's birthday. Yes. And I went on the 10th of February 2011. Okay. And when we went down there, we had a very good reception. And because Babaji always said, we lost the case twice, and I wasn't giving hope, but I was a bit depressed. He said, don't worry, go to the higher court and you will win the case. Okay. Unfortunately, he wasn't there when we won the case, because he passed away in 2008. Yes. So we had a good reception from there. Yes. And we had one of our disciples at a trustee, Ajit Singh Sangha. Also, I remember him. Yeah, you remember him? I do, yes. He was there. Yep. And then he was a Congress. Ajit Singh was a Congress president of the Youth Congress. Youth Congress. And then we had another, it was, Congress was the ruling party. We had another MP who used to come to Babaji for blessing. Mm-hmm. He made a speech also about Chandik that. Singh Man? Harjit Singh Sangha, S-A-N-G-H-A. Yeah, that's okay. The only MP I knew in India, yes. Yeah. You were getting good with the speech. Yes. We had them, they made the statement. The good thing is, they all appreciated what I've done. Yes. And everybody knew, because Babaji was the one who said that a man should live and die according to his own faith. That's right. And he insisted that I should have the cremation ground for our people in UK. In this country, yes. See? And of course, with his blessing and his guidance, we achieved that. And you will see that. And the main thing is, you have seen the pigeons? I was wondering why pigeons. On every his birthday, we used to release 5 pigeons. That's right. Yes. Yeah. See? And here, on the second, the last bit was where we released the 5 pigeons. And that's why now you see pigeons are here. Yes. Yeah? I see. And they're not scared of the people or anything. They are here, they'll come to have their food and will go away. Yes. So, Asghar will guide you. Yes. You have, what to do? We've got the DVD. I'll go through them based on what you told Asghar and others, and we put the bits we need to put together, and then we send it out to YouTube and Facebook. I think I should say that in our language also, because many people say. Yes, go ahead, Babaji. My generation don't understand. Yes, of course. English. Yes, go ahead, Babaji. Main unna tuhanu main tripa bhej rahi hama. ਇਹ ਵਾ ਅਸੀਂ 2010 ਦੇ ਵਿੱਚ ਕੇਸ ਜਿੱਤਿਆ ਸੀ ਬ੍ਰਿਟਿਸ਼ ਗਵਰਨਮੈਂਟ ਤੋਂ ਕਿ ਸਾਨੂੰ ਆਪਣੇ ਸ਼ਮਸ਼ਾਨ ਘਾਟ ਹੋਣੀ ਚਾਹੀਦੀ ਹੈ ਅਸੀਂ ਚਰਚਾ 'ਚ ਜਾ ਕੇ ਕਿਉਂ ਕਰੀਏ ਕਿ ਤੁਸੀਂ ਇਹਨਾਂ ਨੂੰ ਕ੍ਰਿਸ਼ਚਨ ਨੂੰ ਮੁਸਲਮਾਨਾਂ ਨੂੰ ਯਹੂਦੀਆਂ ਨੂੰ ਸਾਰੀ ਗਰਾਊਂਡ ਦਿੱਤੀ ਹੋਈ ਹੈ ਕਿ ਸਾਨੂੰ ਵੀ ਦਿਓ ਅਸੀਂ ਚਰਚ 'ਚ ਜਾ ਕੇ ਵਿਆਹ ਨਹੀਂ ਕਰਦੇ ਅਸੀਂ ਚਰਚ 'ਚ ਜਾ ਕੇ ਕਿਉਂ ਕਰੀਏ ਔਰ ਖਾਸ ਕਰ ਮੇਰੇ ਗੁਰੂ ਜੀ ਦੋ ਗੁੱਤੇ ਵਾਲੇ ਬਾਬਾ ਜੀ ਉਹਨਾਂ ਨੇ ਮੈਨੂੰ ਭੇਜਿਆ ਸੀ ਅਤੇ ਪਹਿਲਾਂ ਅਸੀਂ ਜਾ ਕੇ ਜਿਹੜੀ ਆਪਣੀ ਸ਼ਮਸ਼ਾਨ ਘਾਟ ਹਿੰਦੂ ਸਿੱਖਾਂ ਲਈ ਬਣਾਈ ਸੀ ਲਾਹੌਰ 'ਚ 2006 'ਚ ਠੀਕ ਆ ਅੱਛਾ ਅਤੇ ਜਿਸ ਅਸੀਂ ਕੇਸ ਜਿੱਤਿਆ ਕਿਉਂਕਿ ਬਾਬਾ ਜੀ ਮੈਂ 2 ਦਫਾ ਕੇਸ ਹਾਰ ਚੁੱਕਿਆ ਸੀ ਤਾਂ ਉਹ ਕਹਿੰਦੇ ਸੀ ਯਾਰ ਕੀ ਗੱਲ ਹੈ ਤੂੰ ਬੜਾ ਉਦਾਸ ਆ ਮੈਂ ਕਿਹਾ ਬਾਬਾ ਜੀ ਇੰਨੀ ਮਿਹਨਤ ਕੀਤੀ ਉਹ ਕਹਿੰਦੇ ਕੋਈ ਨਹੀਂ ਅੱਗੇ ਜਾ ਤੂੰ ਕੇਸ ਜਿੱਤੇਂਗਾ ਤਾਂ ਫਿਰ 2010 'ਚ ਜਾ ਕੇ ਅਸੀਂ ਕੇਸ ਜਿੱਤੇ ਸੀ ਉਹਦੇ ਬਾਅਦ ਫਿਰ ਜਿਸਦੇ ਅਸੀਂ ਉਸ ਵੇਲੇ ਜਾ ਨਹੀਂ ਸਕੇ ਕਿਉਂਕਿ ਉਹਨਾਂ ਦਾ ਬਰਥਡੇ ਹਮੇਸ਼ਾ 2 ਫਰਵਰੀ 2011 'ਚ ਜਿਸਦੇ ਮੈਂ ਉੱਥੇ ਗਿਆ ਤਾਂ ਉੱਥੇ ਜਾ ਕੇ ਸਾਡਾ ਆਪਣਾ ਯਾਰ ਦੋਸਤ ਵੀ ਸੀਗਾ ਹਰਜੀਤ ਸਿੰਘ ਸੰਘਾ ਔਰ ਉਹ ਯੂਥ ਕਾਂਗਰਸ ਦਾ ਪ੍ਰੈਜੀਡੈਂਟ ਵੀ ਸੀਗਾ ਉਹ ਸੀ ਸਾਡੇ ਨਾਲ ਐਂਡਰੂ ਸਿੰਘ ਬੋਗਨ ਸੀਗਾ ਅੰਟੋਨੀਆ ਸੀ ਹੈਂ ਹਾਂ ਕਿਉਂਕਿ ਐਂਡਰੂ ਨੇ ਜੋ ਕੰਮ ਕੀਤਾ ਕੋਈ ਬੰਦਾ ਨਹੀਂ ਸੀ ਕਰ ਸਕਦਾ ਸੀ ਮੈਂ ਉਹਦੇ ਲਈ ਬਹੁਤ ਆਸਾਨ ਮੰਨਦਾ ਹਾਂ ਸਿਰਫ ਇੱਕ ਕੰਮ ਖਰਾਬ ਸੀ ਅੰਟੋਨੀਆ ਦਾ ਮੈਂ ਉਹਨੂੰ ਕਿਹਾ ਸੀ ਉਹ ਅੰਟੋਨੀਆ ਨੂੰ ਪਿਆਰ ਕਰਦੇ ਮੈਂ ਕਿਹਾ ਸੀ ਇਹਨੂੰ ਛੱਡ ਦੇਈ ਕਿ ਇਹ ਕੁੜੀ ਠੀਕ ਨਹੀਂ ਹੈ ਇਧਰ ਹੈ
ਔਰ ਇਹਦਾ ਅੱਛਾ ਰਿਸ਼ਤਾ ਵੀ ਕਰਨਾ ਚਾਹੁੰਦੇ ਸੀ ਇਹਦੇ ਚਲੋ ਉਹ 'ਚ ਜੋ ਲਿਖਿਆ ਉਹ ਹੈ ਤਾਂ ਤੁਸੀਂ ਦੇਖੋਗੇ ਹਾਂ ਉਹ 'ਚ ਉਹ ਸਾਰੇ ਦੱਸਣਗੇ ਇੱਕ ਐਮ ਪੀ ਕਾਂਗਰਸ ਦਾ ਉਹ ਵੀ ਸਪੀਚ ਕਰ ਰਿਹਾ ਕਿ ਤੀਸਰਾ ਸਭ ਤੋਂ ਵੱਡੀ ਗੱਲ ਹੈ ਜਿਸ ਵੇਲੇ ਵੀ ਬਾਬਾ ਜੀ ਦਾ ਬਰਥਡੇ ਹੁੰਦਾ ਸੀ ਅਸੀਂ 5 ਕਬੂਤਰ ਛੱਡਦੇ ਸੀ ਔਰ ਐਸ ਕੇ ਵੀ ਉਹ 5 ਕਬੂਤਰ ਛੱਡੇ ਆ ਹੁਣ ਦੇਖੋ ਮੇਰੇ ਪਤਾ ਨਹੀਂ ਉਹਨਾਂ ਦੀ ਮੇਰੇ ਇੱਥੇ ਕਬੂਤਰ ਉਹਨਾਂ ਨੇ ਭਰਿਆ ਰਹਿੰਦਾ ਔਰ ਦੇਖੋ ਜਿਸ ਤਰ੍ਹਾਂ ਮੈਂ ਹੋਸਪਿਟਲ 'ਚੋਂ ਆਇਆ 2 ਹਫ਼ਤੇ ਮੈਂ ਲਾਈਫ ਸਪੋਰਟ ਮਸ਼ੀਨ 'ਤੇ ਪਿਆ ਰਿਹਾ ਸਾਰਿਆਂ ਨੇ ਜਵਾਬ ਦਿੱਤਾ ਪਤਾ ਨਹੀਂ ਕਿਹਦੀ ਅਸ਼ੀਰਵਾਦ ਲੱਗੀ ਗੁਰੂ ਦੀ ਜਾਂ ਕਬੂਤਰਾਂ ਦੀ ਜਾਂ ਕੀ ਆ ਹੈਂ ਚਲੋ ਠੀਕ ਆ ਦੇਖੋ ਇੰਜੋਏ ਕਰੋ ਔਰ ਮੇਰੇ ਲਈ ਦੁਆ ਕਰੋ ਕਿ ਮੈਨੂੰ ਆਪਣੇ ਆਪਣੇ ਬੰਦਿਆਂ ਦਾ ਕਬਰਿਸਤਾਨ ਮਿਲੇ ਬਸ ਥੈਂਕ ਯੂ ਕਿਰਪਾ ਕੀ ਹੈ
ਤੁਸੀਂ ਸਾਡੇ ਕਿੰਨੇ ਤੁਸੀਂ ਕਹਿ ਰਹੇ ਵੀ ਕਬੂ ਕੋ ਸੁਣੋ ਜਿਹੜਾ ਭਾਗ ਪਤਾ ਲੱਗ ਰਿਹਾ ਕਿ ਗੁਜ਼ਾਰ ਜ਼ਰੂਰ ਲਾਇਆ ਜ਼ਰੂਰ ਲਾਇਆ ਰਾਸਤੇ ਭਾਗ ਤੋਂ ਜ਼ਰੂਰ ਲਾਇਆ ਤੇ ਕਿਰਪਾ ਹੋ ਗਈ ਛੋਟੇ ਜਿਹੜੇ ਕਲਾ ਗੁਰੂ ਸਤਿ ਵੀ ਤੁਹਾਡਾ ਪਿਆਰ ਲੈਣ ਦੇਖੋ ਫਕੀਰਾਂ ਨੂੰ ਵਰ ਤੋਂ ਕਿਹਾ ਨਹੀਂ ਜਾਂਦਾ ਸੰਗਤ ਦਾ ਫਕੀਰਾਂ ਦਾ ਪਿਆਰ ਲਿਆ ਜਾਂਦਾ ਸੋ ਟੋਪੀ ਸ਼ਾਹ ਜੀ ਜਿਹਨਾਂ ਨੂੰ ਸਾਰੇ ਪੰਜਾਬੀਆਂ ਨੂੰ ਜਿੱਥੇ ਜਿੱਥੇ ਲੋਕ ਪੰਜਾਬੀ ਬੈਠਾ ਉਹਨਾਂ ਦੀ ਜਵਾਨ ਤੇ ਬੱਚਿਆਂ ਲਈ ਜਵਾਨ ਤੇ ਵੀ ਸਾਡੀ ਭੈਣ ਜੀ ਵੱਲੋਂ ਤੇ ਬਾਪੂ ਜੀ ਦੀ ਜੋ ਸੇਵਾਦਾਰ ਪਾਰਟੀ ਹੈ ਸਪੈਸ਼ਲ ਕਿਉਂਕਿ ਇੱਕ ਟੀਮ ਸਪੈਸ਼ਲ ਹੁੰਦੀ ਹੈ ਉਹਨਾਂ ਵੱਲੋਂ ਹੁਕਮ ਹੋਇਆ ਇਸ਼ਕ ਦਾ ਗਿੜਦਾ ਪੈਂਦਾ ਨੂੰ ਕਹੀ ਇਸ਼ਕ ਦਾ ਗਿੜਦਾ ਪੈਂਦਾ ਮੈਂ ਲਓ ਜੀ ਸਾਰੀ ਸੰਗਤ ਵੱਲੋਂ ਬਹੁਤ ਮਾਣ ਪਿਆਰ ਮਿਲਿਆ ਸੰਤ ਮਹਾਂਪੁਰਸ਼ ਫਕੀਰਾਂ ਵੱਲੋਂ ਅੱਠਾ ਪਿਆਰ ਹਾਂਜੀ ਪ੍ਰਤਾਪ ਰਾਣਾ ਜੀ ਲਗਾਤਾਰ ਜਿੰਨਾ ਚਿਰ ਤੁਸੀਂ ਚਾਹੋਗੇ ਉਹਨਾਂ ਚਿਰ ਤੁਹਾਡੇ ਸਾਹਮਣੇ ਖੁੱਲਦੇ ਰਹਿਣਗੇ ਤੇ ਹੁਣ ਮੈਂ ਇੱਕ ਹਰਾਲ ਤੁਮ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਜਿਹੜੀ ਕਿ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਸੈਕਟਰੀ ਸਾਹਿਬ ਸਤਿਕਾਰ ਜੋ ਬਾਲ ਕ੍ਰਿਸ਼ਨ ਜੀ ਉਹਨਾਂ ਨੇ ਮੇਰੇ ਨਾਲ ਸਾਂਝੀ ਕੀਤੀ ਸੀਗੀ ਇਹ ਸ਼ਖਸੀਅਤ ਜਿਹੜੀ ਤੁਹਾਡੇ ਸਾਹਮਣੇ ਬਿਰਾਜਮਾਨ ਨੇ ਇਹ ਬਾਬਾ ਜੀ ਦੇ ਸ਼ਗਿਰਦ ਨੇ ਲੇਕਿਨ ਖੁਦ ਵੀ ਬਾਬਾ ਜੀ ਦਾ ਖਿਤਾਬ ਇਹਨਾਂ ਨੂੰ ਮਿਲਿਆ ਹੋਇਆ ਬਾਬਾ ਜੀ ਵੱਲੋਂ ਇਹ ਨੇ ਜੀ ਬਾਬਾ ਘਾਈ ਸਾਹਿਬ ਇੰਗਲੈਂਡ ਰਹਿੰਦੇ ਨੇ ਉਹ ਉਸ ਤੋਂ ਪਹਿਲਾਂ ਕਿ ਮੈਂ ਗੱਲ ਦੱਸਾਂ ਕਿ ਤਾੜੀਆਂ ਜ਼ਰੂਰ ਇਹਨਾਂ ਦੇ ਨਾਂ ਦੀਆਂ ਮਾਰ ਦਿਓ ਬਾਬਾ ਘਾਈ ਜੀ ਪਿਛਲੇ ਬਹੁਤ ਸਾਲਾਂ ਤੋਂ ਇੰਗਲੈਂਡ ਦੇ ਵਿੱਚ ਸੈਟਲ ਸੀਗੇ ਤੇ ਇਹਨਾਂ ਨੂੰ ਉਦੋਂ ਬੜਾ ਦੁੱਖ ਹੁੰਦਾ ਸੀਗਾ ਜਦੋਂ ਇੰਗਲੈਂਡ ਦੇ ਵਿੱਚ ਜਦੋਂ ਆਪਣਾ ਅੰਤਿਮ ਸੰਸਕਾਰ ਕਰਨਾ ਹੁੰਦਾ ਸੀ ਤੇ ਗੋਰਿਆਂ ਵਾਂਗੂ ਉਹਨਾਂ ਦੀ ਜਿੱਦਾਂ ਦੀ ਪਿੱਤ ਹੁੰਦੀ ਸੀ ਤੇ ਉਸ ਨੂੰ ਜਲਾਇਆ ਨਹੀਂ ਸੀ ਜਾਂਦਾ ਇਸ ਤਰ੍ਹਾਂ ਉਹਨਾਂ ਦੀ ਪ੍ਰਵਿਰਤੀ ਮੁਤਾਬਕ ਉਹਨਾਂ ਦੀ ਰੀਤੀ ਮੁਤਾਬਕ ਜਿੰਦਾ ਹੀ ਉਸ ਡੈਡ ਬਾਡੀ ਨੂੰ ਧਰਤੀ ਦੇ ਅੰਦਰ ਦਬਾ ਦਿੱਤਾ ਜਾਂਦਾ ਸੀਗਾ ਇਹਨਾਂ ਨੇ ਬਾਬਾ ਜੀ ਦੀ ਆਗਿਆ ਲੈ ਕੇ ਘਾਈ ਸਾਹਿਬ ਨੇ ਉੱਥੋਂ ਦੀ ਕੋਰਟ ਦੇ ਵਿੱਚ ਕੇਸ ਲੜਿਆ ਤਾਂ ਇੱਕ ਵਾਰੀ ਫਿਰ ਇਹ ਹਾਰ ਗਏ ਮਾਯੂਸ ਹੋ ਕੇ ਬਾਬਾ ਜੀ ਕੋਲ ਆਏ ਵੀ ਬਾਬਾ ਜੀ ਬਿਲਕੁਲ ਤਾਂ ਪੈਸੇ ਵੀ ਹੈ ਨਹੀਂ ਗਏ ਤੇ ਮੈਂ ਕੇਸ ਵੀ ਹਰ ਗਿਆ ਬਾਬਾ ਜੀ ਨੇ ਥਾਪੜਾ ਦਿੱਤਾ ਘਾਈ ਸਾਹਿਬ ਨੂੰ ਵੀ ਘਾਈ ਸਾਹਿਬ ਤੁਸੀਂ ਜ਼ਰੂਰ ਦਿੱਤੋਗੇ ਇੱਕ ਵਾਰੀ ਜਾ ਕੇ ਫਿਰ ਅਪੀਲ ਕਰੋ ਤੋ ਇਹਨਾਂ ਨੇ ਅਪੀਲ ਕੀਤੀ ਇਹਨਾਂ ਨੇ ਹੌਸਲਾ ਨਹੀਂ ਛੱਡਿਆ ਬਾਬਾ ਜੀ ਦੀ ਜੋ ਅਸ਼ੀਰਵਾਦ ਸੀ ਉਸ ਨੂੰ ਪੁੱਲੇ ਰੱਖਿਆ ਤੇ ਆਖੀਰ ਦੇ ਵਿੱਚ ਜੋ ਇਹਨਾਂ ਨੇ ਅੰਤਿਮ ਸੰਸਕਾਰ ਦਾ ਹੱਕ ਮੰਗਿਆ ਸੀ ਜਲਾਉਣ ਵਾਸਤੇ ਕਿ ਸਾਡੀ ਹਿੰਦੂ ਰੀਤੀ ਮੁਤਾਬਕ ਸਾਡੀ ਸਿੱਖ ਰੀਤੀ ਮੁਤਾਬਕ ਹਮੇਸ਼ਾ ਗੁਰਦੇ ਨੂੰ ਜਲਾਇਆ ਜਾਂਦਾ ਹੈ ਨਾ ਕਿ ਦਬਾਇਆ ਜਾਂਦਾ ਹੈ ਤੋ ਮੈਂ ਬਹੁਤ ਤੁਹਾਡੇ ਨਾਲ ਖੁਸ਼ੀ ਸਾਂਝੀ ਕਰਨੀ ਚਾਹੁੰਦਾ ਕਿ ਬਾਬਾ ਜੀ ਦੇ ਅਸ਼ੀਰਵਾਦ ਦੇ ਨਾਲ ਘਾਈ ਸਾਹਿਬ ਨੇ ਲੰਮਾ ਆਲਮ ਸਭਾ ਕੇਸ ਲੜ ਕੇ ਉਸ ਕੇਸ ਨੂੰ ਜਿੱਤਿਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਘਾਈ ਸਾਹਿਬ ਦੇ ਨਾਂ ਦੀਆਂ ਮੈਂ ਬੇਨਤੀ ਕਰੂੰਗਾ ਘਾਈ ਸਾਹਿਬ ਦੋ ਸ਼ਬਦ ਸੰਗਤ ਨੂੰ ਸਾਂਝੇ ਕਰੋ ਘਾਈ ਸਾਹਿਬ ਦੇਖੋ ਜੀ ਮੈਂ ਜ਼ਿਆਦਾ ਤਾਂ ਨਹੀਂ ਕੁਛ ਕਹਿ ਸਕਦਾ ਮੈਂ ਇਹ ਕਹਿ ਸਕਦਾ ਕੁਛ ਬਾਬਾ ਜੀ ਦੀ ਅਸ਼ੀਰਵਾਦ ਆ ਕੁਛ ਸਾਡੇ ਲੋਕਾਂ ਦੀ ਅਸ਼ੀਰਵਾਦ ਆ ਕੁਛ ਮਹਾਂਪੁਰਸ਼ਾਂ ਦੀ ਅਸ਼ੀਰਵਾਦ ਹਾਂਜੀ ਉਹਦੇ ਕਰਕੇ ਜਿੱਤਿਆ ਮਗਰ ਹਲੇ ਵੀ ਜਿੱਤਿਆ ਵੀ ਹੈ ਔਰ ਨਹੀਂ ਵੀ ਜਿੱਤਿਆ ਕਿਉਂਕਿ ਕੇਸ ਤਾਂ ਉਹਨਾਂ ਨੇ ਕਹਿ ਦਿੱਤਾ ਕਿ 1902 ਦਾ ਕਾਨੂੰਨ ਆ ਜਿਹੜਾ ਉਹ ਖਤਮ ਕਰੋ ਔਰ ਇਹਨੂੰ ਇਜਾਜ਼ਤ ਦਿੱਤੀ ਜਾਏ ਹੁਣ ਜ਼ਮੀਨ ਦਾ ਕਿ ਜ਼ਮੀਨ ਮਿਲੇ ਤਾਂ ਉਹ ਅਸੀਂ ਅਜੇ ਬਣਾਈਏ ਕਿਉਂਕਿ ਬਾਬਾ ਜੀ ਨੇ ਮੈਨੂੰ ਇੱਕ ਕਿਹਾ ਸੀ ਇੱਕ ਚੀਜ਼ ਉਹ ਕਹਿੰਦੇ ਸੀ ਦੇਖ ਕਹੀ ਜਿੰਨੇ ਆਦਮੀ ਦੀ ਹਰ ਇੱਕ ਕਦਰ ਕਰਦਾ ਮੁੜਦੇ ਨੂੰ ਕੋਈ ਨਹੀਂ ਪੁੱਛਦਾ ਉਹ ਤੁਹਾਡੇ ਉੱਥੇ ਤੁਸੀਂ ਚਰਚ 'ਚ ਜਾ ਕੇ ਵਿਆਹ ਕਰੋਗੇ ਮੈਂ ਕਿਹਾ ਨਹੀਂ ਬਾਬਾ ਜੀ ਫਿਰ ਤੁਸੀਂ ਚਰਚ 'ਚ ਜਾ ਕੇ ਮੁੜਦਾ ਕਿਉਂ ਉੱਥੇ ਉਹਦੇ ਸੰਸਕਾਰ ਉੱਥੇ ਕਿਉਂ ਕਰਦੇ ਹੋ ਤਾਂ ਉਹ ਜਿਸਨੇ ਕੀਤਾ ਨਾ ਤਾਂ ਉਹ ਅਸੀਂ ਕੇਸ ਗਏ ਹਾਂ ਜਿੱਤ ਅੱਛਾ ਹੁਣ ਚੀਜ਼ ਰਹਿ ਗਈ ਆ ਉਹ ਬਣਾਉਣ ਦੀ ਪਰ ਕੀ ਆ ਸੰਗਤ ਇੰਨਾ ਸਪੋਰਟ ਚਾਹੀਦੀ ਆ ਸਾਡੇ ਆਪਸ ਇੰਨਾ ਕਈ ਆਪਣੇ ਆਪ ਹੀ ਲੀਡਰ ਬਣੇ ਹੋਏ ਆ ਕੋਈ ਕੁਛ ਬਣੇ ਹੋਏ ਆ ਉਹਦੇ ਕਰਕੇ ਨਾ ਥੋੜ੍ਹਾ ਅੱਛੀ ਪਿੱਛੇ ਰਹਿ ਗਏ ਮਗਰ ਸਾਡੇ ਸਾਰਿਆਂ ਦੇ ਦੋਵਾਂ ਦੇ ਨਾਲ ਅਸੀਂ ਅੱਗੇ ਜਾਵਾਂਗੇ
ਕਿਉਂਕਿ ਬਾਬਾ ਜੀ ਨੇ ਮੈਨੂੰ ਇੱਕ ਚੀਜ਼ ਦਿੱਤੀ ਸੀ ਜਿਹੜਾ ਕਿ ਉਹਨਾਂ ਦਾ ਗੁਰੂ ਮੰਤਰ ਸੀ। ਮੈਂ ਉਹਨਾਂ ਦਾ ਗੁਰੂ ਮੰਤਰ ਦੇ ਨਾਲ ਹੀ ਨਾ ਸਾਰਾ ਕੁਛ ਫਤਿਹ ਕੀਤਾ ਔਰ ਤੁਹਾਡੇ ਲੋਕਾਂ ਦੀ ਆਸ਼ੀਰਵਾਦ ਰਹੀ, ਬਾਬਾ ਜੀ ਦੀ ਆਸ਼ੀਰਵਾਦ ਰਹੀ, ਅਸੀਂ ਪੂਰੇ ਕਾਮਯਾਬ ਹੋ ਗਏ। ਜੈ ਬਾਬੇ, ਜੈ ਬਾਬੇ। ਹੁਣ ਮੈਂ ਪਵਨ ਆਦਿਆ ਸਾਹਿਬ ਉਹਨਾਂ ਬੇਨਤੀ ਕਰੂੰਗਾ ਕਿ ਆਪਣੇ ਦੋ ਮਿੰਟ ਲਈ ਆਪਣੇ ਮੁਖਾਰ ਬਿੰਦ ਤੋਂ ਮਿੱਠੇ ਦੇ ਸ਼ਬਦਾਂ ਦੇ ਨਾਲ ਸੰਗਤ ਨੂੰ ਸੰਬੋਧਨ ਕਰਨਗੇ। ਪਵਨ ਆਦਿਆ ਸਾਹਿਬ, ਇਹਨਾਂ ਦਿਨਾਂ ਦੀਆਂ ਜ਼ੋਰਦਾਰ ਤਾੜੀਆਂ। ਆਦਿਆ ਸਾਹਿਬ, ਬਹੁਤ ਹੀ ਸਤਿਕਾਰਯੋਗ ਇਸ ਮੰਚ ਤੇ ਬਿਰਾਜਮਾਨ ਰੱਬ ਰੂਪੀ ਸੰਤ ਸਮਾਜ ਦੇ ਪੈਰੋਕਾਰ, ਸੰਤ ਸਮਾਜ ਜਮਾਤ ਦੇ ਮੋਢੀ, ਦੇਸ਼ ਵਿਦੇਸ਼ ਤੋਂ ਆਏ ਸਾਡੇ ਪ੍ਰਾਹੁਣੇ ਘਈ ਸਾਹਿਬ, ਇਸ ਦਰ ਦੇ ਵਿਸ਼ੇਸ਼ ਤੌਰ 'ਤੇ ਸੇਵਾਦਾਰ, ਜਿਨ੍ਹਾਂ ਦੀ ਮਹਿਮਾ ਸੁਣਨੇ ਨੂੰ ਮਿਲੀ ਹੈ। ਇਹ ਦਾਸ ਪਹਿਲਾਂ ਗੜਰੀਵਾਲ ਤੋਂ ਕਾਂਗਰਸ ਦੀ ਤਰਫੋਂ ਇਲੈਕਸ਼ਨ ਲੜਦਾ ਸੀ, ਮਗਰ ਕਾਂਗਰਸ ਦੇ ਸਿਰਪਾ ਸਵਾਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਸ ਇਲਾਕੇ ਤੋਂ ਡਿਊਟੀ ਲਗਾਈ ਹੈ। ਮੈਂ ਇਸ ਹੀ ਤੁਹਾਡੇ ਸ਼ਹਿਰ ਦਾ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣ ਵਾਸਤੇ ਆਇਆ। ਸਭ ਤੋਂ ਪਹਿਲਾਂ ਮੈਂ ਕੋਟਮ ਕੋਟਮ ਧੰਨਵਾਦ ਹਾਂ ਦੋ ਗੁੱਤਾਂ ਵਾਲੀ ਸਰਕਾਰ, ਜਿਹਨਾਂ ਦਾ ਇਹ ਟਰੱਸਟ ਹੈ, ਟਰੱਸਟੀਆਂ ਨੂੰ, ਸਾਹਮਣੇ ਬੈਠੇ ਮੇਰੇ ਵੀਰ ਮਾਈ ਭਾਈ ਬਹੁਤ ਹੀ ਸਤਿਕਾਰਤ ਪੰਚ ਸਰਪੰਚ, ਮੇਰੇ ਨਾਲ ਆਏ ਸਾਰੇ ਸਾਥੀ ਸਾਹਿਬਾਨ, ਮੈਂ ਤੁਹਾਡੇ ਸਾਰਿਆਂ ਦਾ ਕੋਟਮ ਕੋਟਮ ਧੰਨਵਾਦ ਕਰਦਾ। ਰਾਣਾ ਜੀ ਨੂੰ ਅਕਸਰ ਮੈਂ ਆਪਣੇ ਏਰੀਏ 'ਚ ਸੁਣਿਆ ਕਰਦਾ ਸੀ। ਰਾਣਾ ਜੀ ਮੇਰੇ ਏਰੀਏ ਦੇ ਵਿੱਚ ਉੱਥੇ ਗੜ੍ਹਦੀ ਵਾਲੇ 'ਚ ਵੀ ਇੱਦਾਂ ਹੀ ਧਮਾਲ ਪਾਉਂਦੇ ਸਨ, ਯਾਦ ਹੋਣਾ ਇਹਨਾਂ ਨੂੰ। ਇਹ ਪਹਾੜ ਦੇ ਏਰੀਏ ਦੇ ਵਿੱਚ ਬਹੁਤ ਅੱਛੇ ਫਕੀਰਾਂ ਦੇ ਬੱਚੇ ਹਨ। ਮੈਂ ਜੋ ਇਹਨਾਂ ਦੇ ਵਿੱਚ ਨਰਮਤਾ ਦੇਖੀ ਹੈ, ਉਹ ਨਰਮਤਾ ਦੱਸ ਰਹੀ ਹੈ ਕਿ ਦਿਨ ਡੁੱਗਣੀ ਰਾਤ ਚੌਗਣੀ ਇਹ ਤਰੱਕੀ ਕਰਨਗੇ। ਇਸ ਸਟੇਜ ਤੋਂ ਕੁਛ ਸਾਥੀਆਂ ਨੇ ਇਹ ਗੱਲ ਕਹੀ ਕਿ ਇਹ ਇਲਾਕਾ ਬਹੁਤ ਗਰੀਬ ਸੀ, ਪਰ ਮੈਂ ਨਹੀਂ ਮੰਨਦਾ ਇਹ ਇਲਾਕਾ ਗਰੀਬ। ਜਿਸ ਇਲਾਕੇ ਦੇ ਇੱਦਾਂ ਦੇ ਫਕੀਰ ਹੋਣਗੇ, ਉਹ ਇਲਾਕਾ ਕਦੇ ਗਰੀਬ ਹੋ ਹੀ ਨਹੀਂ ਸਕਦਾ, ਕਿਉਂਕਿ ਸੰਤ ਮਹਾਰਾਜ ਦੇ ਇਹ ਵਚਨ ਹਨ ਕਿ ਇਹਨੂੰ ਮੇਰਾ ਫਕੀਰ ਨਾ ਸਮਝ ਬੈਠੀ, ਇਹਦੇ ਕੱਖਾਂ ਚੋਂ ਰਾਜਕੁਮਾਰ ਨਿਕਲੇ। ਇਹਨੂੰ ਮੇਰਾ ਫਕੀਰ ਨਾ ਸਮਝ ਬੈਠੀ, ਇਹਦੇ ਕੱਖਾਂ ਚੋਂ ਰਾਜਕੁਮਾਰ ਨਿਕਲੇ। ਸੰਤ ਉਸ ਆਤਮਾ ਨੂੰ ਕਿਹਾ ਜਾਂਦਾ ਹੈ। ਤੁਸੀਂ ਸਾਹਮਣੇ ਬੈਠੇ ਉਹ ਸੱਚੀ ਸਰਕਾਰ ਦੋ ਗੁੱਤਾਂ ਵਾਲੇ ਮਹਾਰਾਜ ਜੀ ਦਾ ਚਿਹਰਾ ਦੇਖ ਰਹੇ ਹੋ, ਔਰ ਉਹ ਚਿਹਰੇ ਤੇ ਇੰਨੀ ਰੂਹਾਨੀਅਤ ਔਰ ਇੰਨੀ ਨਾਇਬ ਸੰਗਤਾਂ ਤੇ ਸੇਵਾ ਵਾਲਾ ਆਸ਼ੀਰਵਾਦ ਜੋ ਹੈ। ਮੈਂ ਇੱਥੇ ਆ ਕੇ ਇਸ ਧਰਤੀ ਦੀ ਰਜ ਭੂਮੀ ਨੂੰ, ਇਸ ਧਰਤੀ ਦੀ ਮਿੱਟੀ ਨੂੰ ਆਪਣੇ ਮਸਤਕ ਦੇ ਨਾਲ ਲਾ ਕੇ ਮੈਂ ਸਮਝਦਾ ਕਿ ਗਦਗਦ ਦਾਸ ਹੋ ਗਿਆ, ਕਿਉਂਕਿ ਮੈਂ ਸੁਣਿਆ ਇੱਥੇ ਬਾਲੀਆ ਜੀ ਮੇਰੇ ਨਾਲ ਗੱਲ ਕਰਦੇ ਸੀ, ਇਸ ਟਰੱਸਟ ਦੇ ਮੈਂਬਰ ਸਾਹਿਬਾਨ, ਕਿ ਜੰਮਣਾ ਤੇ ਮਰਨਾ ਬਾਬਾ ਜੀ ਕਹਿੰਦੇ ਸੀ ਇਕੱਠਾ ਕਰਨਾ ਹੈ। ਮੈਂ ਅੱਜ ਇਹ ਦਾਸ ਆਪਣੇ ਆਪ ਨੂੰ ਬੜਾ ਪ੍ਰਭਾਗੀ ਸਮਝਦਾ ਹੈ ਕਿ ਉਹਨਾਂ ਦੇ ਜਨਮ ਦਿਨ ਤੇ ਆਇਆ ਹੈ, ਕਿਉਂਕਿ ਜਦ ਸੂਰਜ ਨਿਕਲਦਾ ਹੈ ਤੇ ਸੂਰਜ ਤੋਹੀ ਮੋਹੀ ਤੋਂ ਉੱਠ ਕੇ ਹਰ ਮਾੜੇ ਚੰਗੇ ਨੂੰ ਰੋਸ਼ਨੀ ਦਿੰਦਾ ਹੈ। ਉਸੇ ਤਰੀਕੇ ਦੇ ਨਾਲ ਦੋ ਗੁੱਤਾਂ ਵਾਲੀ ਸਰਕਾਰ ਨੇ ਹਰ ਚੰਗੇ ਮਾੜੇ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕੀਤੀ, ਔਰ ਮੈਂ ਸਮਝਦਾ ਕਿ ਬੰਦਾ ਰਹਾ ਨਾ ਬੰਦਾ ਪਰਵਰ, ਜਬ ਤੇਰੀ ਮਹਿਫਿਲ ਮੈਂ ਆਏ ਤਾਂ ਸਭ ਕੇ ਸਭ ਏਕ ਹੋ ਗਏ। ਸਰਕਾਰ ਦੀ ਹਾਜ਼ਰੀ ਅਤੇ ਦਾਸ ਭਰਦਾ ਹੋਇਆ ਤੁਹਾਡੇ ਹੱਕਾਂ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰੇਗਾ, ਇਸ ਸਰਕਾਰ ਦੇ ਚਰਨਾਂ ਦੇ ਵਿੱਚ ਖੜਾ ਹੋ ਕੇ ਇਹ ਗੱਲ ਕਹਿੰਦਾ, ਕਿਉਂਕਿ ਮੈਂ ਇਸ ਸਟੇਜ ਤੋਂ ਕੋਈ ਸਿਆਸੀ ਗੱਲ ਨਹੀਂ ਕਰਨੀ। ਮੈਂ ਤੁਹਾਡੇ ਵਾਂਗੂ ਇੱਕ ਮੰਗਤਾ ਬਣ ਕੇ ਇਸ ਸਟੇਜ ਦੇ ਉੱਤੇ ਆਇਆ ਹਾਂ, ਔਰ ਤੁਸੀਂ ਇਸ ਦਾਸ ਨੂੰ ਆਪਣਾ ਜੋ ਬੜਮੋਲਾ ਪਿਆਰ ਜੋ ਮਾਨ ਸਤਿਕਾਰ ਦਿੱਤਾ ਹੈ, ਬਹੁਤ ਬਹੁਤ ਧੰਨਵਾਦੀ ਹੈ ਦਾਸ। ਇਸ ਦਾਸ ਨੂੰ ਤੁਹਾਡੇ ਹੁਸ਼ਿਆਰਪੁਰ ਦੇ ਵਿੱਚ ਚੇਅਰਮੈਨ ਇੰਪਰੂਵਮੈਂਟ ਟਰੱਸਟ ਦੇ ਤੌਰ ਤੇ ਕੰਮ ਕਰਨ ਦਾ ਵੀ ਮੌਕਾ ਮਿਲਿਆ। ਇਸ ਦਾਸ ਨੇ ਤੁਹਾਡੇ ਵਰਗੇ ਵੀਰਾਂ ਦਾ ਆਸਰਾ ਲੈ ਕੇ, ਨਾ ਚੀਜ਼ ਹੈ ਇਹ ਨਾ ਚੀਜ਼ ਨੇ, ਤੁਹਾਡੇ ਚਰਨਾਂ ਦੇ ਨਾਲ ਲੱਗ ਕੇ ਚੀਜ਼ ਬਣਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਇੱਦਾਂ ਦੀਆਂ ਰੂਹਾਂ
ਦੇ ਅੱਜ ਦਰਸ਼ਨ ਹੋਏ ਹਨ ਇਸ ਸਟੇਜ ਤੇ ਮੈਂ ਇੱਕ ਟਰਸੀਆਂ ਨੂੰ ਬੇਨਤੀ ਕਰਾਂਗਾ ਅਰਦਾਸ ਦੀ ਬੇਨਤੀ ਹੈ ਫਰਿਆਦ ਹੈ ਕਿ ਜੋ ਸੰਤ ਸਮਾਜ ਦੇ ਲੋਕ ਆਉਂਦੇ ਹਨ ਸੰਤ ਮਹਾਰਾਜ ਆਉਂਦੇ ਹਨ ਇਹਨਾਂ ਦਾ ਬਾਬਾ ਜੀ ਦੇ ਕੋਲ ਇੱਕ ਅਲੱਗ ਸਥਾਨ ਰੱਖਿਆ ਕਰੋ ਸਾਡੇ ਵਰਗੇ ਪਾਪੀ ਇਹਨਾਂ ਦੇ ਕੋਲ ਨਾ ਬੈਠ ਸਕਣ ਇਹਨਾਂ ਦੇ ਚਰਨਾਂ ਨਾਲ ਹੀ ਜੁੜ ਸਕਣ ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ ਸਦਕੇ ਜਾਵਾਂ ਉਹਨਾਂ ਉੱਚਿਆਂ ਦੇ ਨਾਲ ਜਿਹਨਾਂ ਨੀਵਿਆਂ ਨਾਲ ਨਿਭਾਈਆਂ ਇੰਨੇ ਹੀ ਲਫ਼ਜ਼ਾਂ ਦੇ ਨਾਲ ਅਰਦਾਸ ਤੁਹਾਡਾ ਧੰਨਵਾਦ ਕਰਦਾ ਹੋਇਆ ਇੱਕ ਵਾਰ ਰਾਣਾ ਜੀ ਨੂੰ ਮੈਂ ਫਿਰ ਉਸ ਨਿਗਾਹ ਦੇ ਨਾਲ ਦੇਖਦਾ ਹੋਇਆ ਮੈਨੂੰ ਯਾਦ ਹੈ ਇੱਕ ਵਾਰ ਮੈਂ ਹੰਸਾ ਹੰਸਕੀ ਨੂੰ 2100 ਰੁਪਏ ਵਿੱਚ ਹੁਸ਼ਿਆਰਪੁਰ ਗਾਉਣ ਵਾਸਤੇ ਲੈ ਕੇ ਆਇਆ ਸੀ ਉਹ ਵੀ ਫਕੀਰਾਂ ਦੇ ਬੱਚੇ ਹਨ ਇਹ ਵੀ ਫਕੀਰਾਂ ਦੇ ਬੱਚੇ ਹਨ ਫਕੀਰਾਂ ਦੇ ਬੱਚਿਆਂ ਕੋਲ ਇੱਕ ਅਨਮੋਲ ਤਾਕਤ ਹੁੰਦੀ ਹੈ ਜਿਸ ਦਾ ਕੋਈ ਮੋਲ ਨਹੀਂ ਹੁੰਦਾ ਉਹ ਤਾਕਤ ਦੀ ਬਖਸ਼ਿਸ਼ ਮੈਂ ਸਮਝਦਾ ਰਾਣਾ ਜੀ ਨੂੰ ਮਿਲੀ ਹੈ ਇੱਕ ਵਾਰ ਫਿਰ ਟਰਸੀਆਂ ਦਾ ਇਸ ਸਥਾਨ ਦਾ ਜਿੱਥੋਂ ਆ ਕੇ ਮੈਂ ਅੰਨ ਗ੍ਰਹਿਣ ਕੀਤਾ ਹੈ ਉਸ ਸਾਰੇ ਮਾਈ ਭਾਈ ਦਾ ਅਰਦਾਸ ਸ੍ਰੀ ਚਰਨਾਂ ਚ ਕੋਟਮ ਕੋਟਮ ਹਾਜ਼ਰੀ ਲਾਉਂਦਾ ਹੋਇਆ ਧੰਨਵਾਦ ਜੈ ਬਾਬਾ ਗੁੱਤਾਂ ਵਾਲਿਆਂ ਦੀ ਇਸ ਗੇ ਜੀ ਆਦਿਆ ਸਾਹਿਬ ਜਿੱਥੇ ਤੁਸੀਂ ਚੰਗੇ ਲੀਡਰ ਹੋ ਜੀ ਉੱਥੇ ਤੁਸੀਂ ਅੱਛੇ ਸ਼ਾਇਰ ਵੀ ਹੈਗੇ ਹੋ ਤੁਹਾਡਾ ਬਹੁਤ ਧੰਨਵਾਦ ਜੀ ਤੁਹਾਨੂੰ ਜੀ ਆਇਆਂ ਨੂੰ ਸਾਡੇ ਦਿਨ ਪਹੁੰਚੇ ਨੇ ਜੀ ਪੰਡਿਤ ਵਾਸਦੇਵ ਜੀ ਹੋਣਾ ਤੇ ਨਗਰ ਤੋਂ ਸੋਢੀ ਬਾਬਾ ਸੋਢੀ ਰਾਮ ਜੀ ਅਸੀਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ ਜੀ ਨਿਗਾ ਜੀ ਆਇਆਂ ਤੁਹਾਡਾ ਜੀ ਔਰ ਜਿੰਨਾ ਕੁ ਤਾਣਾ ਪਾਣਾ ਮੈਨੂੰ ਲੱਗਦਾ ਵਾਸਦੇਵ ਜੀ ਨੇ ਸੰਤਾਂ ਮਹਾਤਮਾ ਦੇ ਨਾਲ ਮਹਾਂਪੁਰਸ਼ਾਂ ਦੇ ਨਾਲ ਜਰਾਨਾ ਪਾ ਲਿਆ ਮੈਨੂੰ ਲੱਗਦਾ ਵੀ ਹੁਣ ਵਾਰੀ ਇਹਨਾਂ ਦੀ ਵੀ ਹੈ ਵੀ ਇਹ ਥੋੜੇ ਦਿਨ ਚ ਇਹ ਵੀ ਭਗਵੇਂ ਕੱਪੜੇ ਪਾਉਣ ਦੀ ਤਿਆਰੀ ਚ ਹੋਣਗੇ ਤੇ ਹੁਣ ਲਓ ਜੀ ਈਸ਼ਵਰ ਕਹਿੰਦਾ ਪਹਿਲਾਂ ਉਸ ਤੋਂ ਮਗਰੋਂ ਭੋਗਣ ਸਾਹਿਬ ਜੀ ਕਾਕੇ ਸਾਹਿਬ ਜੀ ਤੁਹਾਡੇ ਸਾਹਮਣੇ ਕੁਛ ਮਿੰਟਾਂ ਵਾਸਤੇ ਪੇਸ਼ ਕਰਾਂਗੇ ਰਾਣਾ ਪ੍ਰਤਾਪ ਰਾਣਾ ਜੀ ਈਸ਼ਵਰ ਕਹਿੰਦਾ ਪਹਿਲਾਂ ਪਿਆਰ ਵੱਲ ਕੋਈ ਕਮੀ ਨਹੀਂ ਨਾ ਦੇਖ ਲਓ ਲੇਕਿਨ ਮੈਂ ਹੀ ਡੋਲ ਗਿਆ ਕਿਉਂਕਿ ਸਾਰੀ ਬਾਬਾ ਜੀ ਦੇ ਦਰਬਾਰ ਨੂੰ ਯਾਦ ਕਰਨ ਵਾਲੇ ਹੈ ਤੇ ਜੋ ਵੀ ਉਹਨਾਂ ਦਾ ਪਰਸ ਵਗੈਰਾ ਜੋ ਹੈ ਅਰੇ ਕਾਰਡ ਹੋਣਾ ਤੋਂ ਕਿਹਾ ਕਿ ਤੁਹਾਡੇ ਕੀ ਕਾਰਡ ਹੀ ਚਲਾ ਗਿਆ ਕੋਈ ਸਾਡਾ ਨੂੰ ਚੋਰੀ ਹੋ ਜਾਏ ਦਰਬਾਰ ਚ ਕੋਈ ਏਦਾਂ ਦੀ ਗੱਲ ਹੋ ਜਾਏ ਤੇ ਦਰਬਾਰ ਦਾ ਨਾਮ ਰੋਸ਼ਨ ਹੋਣ ਦੀ ਬਜਾਏ ਥੱਲੇ ਨੂੰ ਜਾਂਦਾ ਇਸ ਕਰਕੇ ਸੰਗਤ ਦੇ ਸਹਿਯੋਗ ਦੇ ਨਾਲ ਦਰਬਾਰ ਚੱਲਦੇ ਹਨ ਜਿੰਨਾ ਦੀ ਕਿਰਪਾ ਹੁੰਦੀ ਹੈ ਸਹਿਯੋਗ ਤੁਹਾਡਾ ਤੇ ਜਿਹੜੇ ਵੀ ਕੋਈ ਭਾਜੀ ਸਾਡੇ ਪਰਮਾਰ ਜੀ ਦੱਸ ਰਹੇ ਹਨ
ਬੁੱਲੇ ਦਾਸ ਹਾਜ਼ਰ ਥੈਂਕ ਯੂ ਮਿਲਣ ਕਾਰਡ ਰੱਖ ਲਓ ਠੀਕ ਹੈ ਇੱਦਾਂ ਫੜ ਲਓ ਅੱਛਾ ਕਰਕੇ ਛੱਡ ਰਹੀ ਆ Five, not one. Oh, is that right? Wow. Coming out, nickel in. Coming, coming. Marama, you boy, got it. It's done there. Maybe it's done in England. Hold on, move. You nickel in there, you know? Can you see them flying? Oh, yeah. Yes. ਦੋਨੋਂ ਉਹ ਘੁੰਮ ਰਹੇ ਆ ਦੋਨੋਂ ਘੁੰਮ ਰਹੇ ਆ ਆ ਰਹੇ ਆ ਇਹ ਵੀ ਚਲੋ ਚਲੋ ਤਿੰਨ ਇਕੱਠੇ ਹੋ ਗਏ ਧਿਆਨ ਗਿਆ ਉਸੀ ਦਿਸ਼ਾ ਤੋਂ ਚਲਾ ਗਿਆ ਨਹੀਂ ਪਹੁੰਚ ਜਾਣਾ ਮੈਂ ਗਿਆ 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 ਇਹ ਉੜੀ ਫਿਰ ਤੋਂ ਔਰ ਲੋ ਲੋ ਕੇ ਦੰਦੇ ਹਾਂ ਇਹ ਹੋ ਗਏ ਇਕੱਠੇ ਹੋ ਗਏ ਨਾ ਤਾਂ ਇਹ ਸੀ ਜਮੋਰ ਦੇ ਨਹੀਂ ਉਧਰ ਹੈ 4 5 ਹਾਂ ਵੀ ਪਤਾ ਇਹ ਆ ਰਿਹਾ ਇਹ ਆ ਰਿਹਾ ਇਹ 1 2 3 ਬਾਕੀ ਕਿਧਰ ਗਏ ਦੇਖੋ ਤੀਨ ਤੇ ਆ ਇੱਕ ਉਹ ਆ ਚਾਰ ਇੱਕ ਉਹ ਆ ਪੰਜ ਇਕੱਠੇ ਪੰਜ ਹੋ ਗਏ ਪੰਜ ਹੋ ਗਏ ਹਾਂ ਆ ਦੇਖੋ ਕਿਵੇਂ ਡਿਸਕੋ ਕਰ ਰਹੇ ਇਹ ਦੇਖੋ ਆ ਜਾ ਜੀ ਇੱਕ ਇਹ ਆ ਗਿਆ ਹਾਂ ਇਹ ਆ ਗਿਆ ਨਾ ਨਾ ਇਹੀ ਸੀ ਅਗਲਾ ਇਹੀ ਉਹ ਮੱਤ ਦੀ ਚੋਟੀ ਤੇ ਬਹਿ ਕੇ ਜਾਣਾ ਇੱਕ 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 ਹੁੰਦਾ ਪਿਆ ਇੱਕ ਆ ਗਿਆ ਉਹਦੇ ਬਹਿ ਗਿਆ ਉਹੀ ਹਾਂ ਇੱਕ ਬੰਦੇ ਇਹ ਬੈਠ ਕੇ ਜਿਹੜਾ ਇਹ ਠੱਕ ਗਿਆ ਨਹੀਂ ਨਹੀਂ ਮੈਨੂੰ ਲੱਗਦਾ ਕਿ ਇਹ ਹੈ ਹਾਂ ਚਲ ਗਏ ਘੁੰਮੋ ਇਹ ਕੋ ਆਉਂਦਾ ਇੱਧਰੋਂ ਆ ਰਿਹਾ ਗਿਆ ਬਾਪਸ ਹਾਂ ਉਹ ਆ ਗਿਆ